West Africa. Myself, Vineeta Rajput, principal of the Millennium School, Patiala. We are here again to create awareness in the city. Now, today in our first segment, we are trying to create awareness for keeping our city clean and beautiful, manage the how to manage the sanitation in our own city. For this, there are only three easy, simple ways. By managing our waste, not urinating out in the open, using toilets, using three kind of bins to throw the waste, as well as not littering the city. That is so easy. While we're traveling in the car, we should keep our waste within the car bin, not throwing it outside. It creates a lot of diseases everywhere, not only looks ugly. Thank you so much. In this effort, our sponsor, Mr. Rajneesh from Environment Welfare Society, has collaborated with us along with the Municipal Corporation of the city. And the three of us have taken up this Herculean task to create awareness. But we will get there with your support. Thank you. Paryavaran Welfare Society, Khapur Jisri Patiala, काफ़ी लंबे समय तो एनवायरमेंट प्रति लोगों को जागरूक करती आ रही है। इस दौरान असी करंटली चार मुद्दे पर काम कर रहे हैं, ट्री प्लांटेशन, सिटी ब्यूटिफिकेशन, क्लीनिंग ड्राइव्स। तीसरा मुद्दा साडा रेन वाटर हार्वेस्टिंग सिस्टम, तो चौथा जी सॉलिड वेस्ट मैनेजमेंट पर काम करते आ रहे हैं। तो एट प्रेजेंट असी द मिलेनियम स्कूल पटियाला, नगर निगम पटियाला के सहयोग नाल सिटी ब्यूटिफिकेशन भी काम कर रहे हैं। इस दौरान अभी चार साइटा शहर के सैट की उन्होंने चार साइटों के पहली साइट में सॉलिड वेस्ट मैनेजमेंट बारे गल की, दूजी साइट में असी सेफ गर्ल चाइल्ड बारे गल की, अभी तीस साइट पर असी तीन चार टॉपिक कट्ठे चक रहे हैं। एक सोर्स सैग्रीगेशन से वेस्ट को किमें मैनेज करना, ओपन यूरीनेशन स्टॉप करने लिए, लिटरिंग स्टॉप करने वास्ते मैसेज अच्छे दे रहे हैं अभी साइट में। तो इस अलावा अभी कहना चाहेंगे मिलेनियम स्कूल वालों साडा इस कैंपेन दौरान काफ़ी बन रहा, काफ़ी सपोर्ट रही उन्होंने, अभी उन्होंने धन्यवाद करा। तो बाकी साढ़े आर्टिस्ट जुड़े हुए हैं अवनाश जी, तो उन्होंने टीम का अभी बहुत तह दिलों धन्यवाद करा, उन्होंने काफ़ी सारी सपोर्ट की पेंटिंग राही लोगों को मैसेज देने की। तो इन शब्दों का मैं नगर निगम का भी बहुत धन्यवाद करा जो साढ़े नाल खड़े है इस कैंपेन दौरान। थैंक यू सो मच। ਪਟਿਆਲਾ ਸ਼ਹਿਰ ਨੂੰ ਕਲੀਨ ਰੱਖਣ ਵਾਸਤੇ ਇਹ ਪਰਿਵਾਰਨ ਵੈਲਫੇਅਰ ਸੁਸਾਇਟੀ ਦੇ ਨਾਲ ਮਿਲ ਕੇ ਵਾਟਰ ਹਾਰਵੈਸਟਿੰਗ ਪਲਾਂਟ ਮੋਦੀ ਮੰਦਿਰ ਕੋਲ ਬਣਾ ਰਹੇ ਹਾਂ। ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਇਸ ਗੱਲ ਦੀ ਲੋਕਾਂ ਨੂੰ ਵੀ ਕਹਿ ਰਹੇ ਹਾਂ ਕਿ ਆਪਣੇ ਘਰਾਂ ਵਿੱਚ ਜਿਹੜੇ ਹੈਗੇ ਆ ਤਿੰਨ ਡਸਟਬਿਨ ਰੱਖੇ ਜਾਣ, ਤਾਂ ਕਿ ਜਿਹੜਾ ਹੈਗਾ ਕੂੜਾ ਕਰਕਟ ਉਹਦੀ ਸੈਗਰੀਗੇਸ਼ਨ ਹੋ ਸਕੇ। ਅੱਜ ਕੱਲ੍ਹ ਦੋਸਤੋ, ਮੈਂ ਡਾਕਟਰ ਬਲਬੀਰ ਸਿੰਘ, ਪਰਿਆਵਰਨ ਵੈਲਫੇਅਰ ਸੁਸਾਇਟੀ ਤੋਂ ਤੁਹਾਡੇ ਨਾਲ ਮੁਖਾਤਬ ਹੈ। ਆਪਾਂ ਸਾਰਿਆਂ ਨੇ ਨਵੇਂ ਸਾਲ ਦੇ ਨਵੇਂ ਨਵੇਂ ਰੈਜ਼ੋਲਿਊਸ਼ਨ ਬਣਾਏ ਹੋਣੇ ਕਿ ਇਸ ਸਾਲ ਦੇ ਵਿੱਚ ਆਪਾਂ ਇਹ ਕਰਾਂਗੇ, ਕੋਈ ਅੱਛਾ ਕੰਮ ਕਰਾਂਗੇ। ਤੁਹਾਡੇ ਸਾਹਮਣੇ ਜਿਸ ਤਰ੍ਹਾਂ ਤੁਸੀਂ ਪਿੱਛੇ ਬੈਕਗਰਾਊਂਡ ਵਿੱਚ ਦੇਖ ਸਕਦੇ ਹੋ ਕਿ ਪਰਿਆਵਰਨ ਵੈਲਫੇਅਰ ਸੁਸਾਇਟੀ ਦੇ ਥਾਪਰ ਇੰਸਟੀਚਿਊਟ ਆਫ ਇੰਜੀਨੀਅਰਿੰਗ ਦੇ ਬੱਚੇ ਜਿਹੜੇ ਹੈਗੇ ਆ, ਇਹ ਬਹੁਤ ਅੱਛਾ ਸਾਨੂੰ ਸੁਨੇਹਾ ਦੇ ਰਹੇ ਆ ਕਿ ਆਪਾਂ ਨਵੇਂ ਸਾਲ ਦੇ ਵਿੱਚ ਜਿਵੇਂ ਆਪਣੇ ਘਰ ਨੂੰ ਜਾਂ ਅਸੀਂ ਆਪਣੇ ਬਾਰੇ ਸੋਚਦੇ ਹਾਂ, ਅਸੀਂ ਆਪਣੇ ਸ਼ਹਿਰ ਬਾਰੇ ਸੋਚੀਏ, ਅਸੀਂ ਇਹਨੂੰ ਸ਼ਹਿਰ ਨੂੰ ਆਪਣੇ ਨੂੰ ਇਸ ਸਾਲ ਦੇ ਵਿੱਚ ਸਾਫ਼ ਰੱਖਣਾ। ਔਰ ਜਗ੍ਹਾ ਜਗ੍ਹਾ 'ਤੇ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਕੂੜੇ ਦੇ ਢੇਰ ਹੈ, ਜੋ ਕਿ ਪਟਿਆਲੇ ਦੀ ਪਹਿਚਾਣ ਬਣ ਗਈ ਹੈ, ਆਪਾਂ ਇਸ ਸਾਲ ਦੇ ਵਿੱਚ ਸਫਾਈ ਦਾ ਸੁਨੇਹਾ ਦੇਣਾ, ਔਰ ਜਿਹੜਾ ਕੂੜਾ ਹੈਗਾ ਉਹ ਕੂੜਾਦਾਨ ਵਿੱਚ ਪਾਉਣਾ, ਜਾਂ ਆਪਣੇ ਘਰੋਂ ਅਸੀਂ ਆਪਣੀ ਗੱਡੀ ਦੇ ਵਿੱਚ ਇੱਕ ਛੋਟਾ ਜਿਹਾ ਕੂੜਾਦਾਨ ਰੱਖਣਾ ਹੈ। ਘਰ ਦੇ ਵਿੱਚ ਜਿਹੜਾ ਹੈਗਾ ਸੈਗਰੀਗੇਸ਼ਨ ਐਟ ਸੋਰਸ ਜਿਹਨੂੰ ਅਸੀਂ ਕਹਿੰਦੇ ਹਾਂ, ਆਪਣੇ ਘਰ ਦਾ ਕੂੜਾ ਵੀ ਗਲਣ ਵਾਲਾ ਅਤੇ ਨਾ ਗਲਣ ਵਾਲਾ ਉਹਨੂੰ ਅਲੱਗ ਅਲੱਗ ਰੱਖਣਾ, ਔਰ ਘਰ ਦੇ ਵਿੱਚ ਜਾਂ ਆਪਣੇ ਮੁਹੱਲੇ ਦੇ ਵਿੱਚ ਛੋਟੀ ਜਿਹੀ ਪਿੱਟ ਵੜ ਕੇ ਉਸ ਤੋਂ ਖਾਦ ਬਣਾਉਣੀ ਹੈ। ਅਤੇ ਇਹ ਜਿਹੜਾ ਆਪਾਂ ਇਸ ਨਵੇਂ ਸਾਲ ਦੇ ਵਿੱਚ ਆਪਣੇ ਸ਼ਹਿਰ ਨੂੰ ਸੋਹਣਾ ਬਣਾਉਣ ਵਾਸਤੇ ਇਹ ਰੈਜ਼ੋਲਿਊਸ਼ਨ ਲਈਏ, ਔਰ ਇਹਦੇ ਉੱਤੇ ਆਪਾਂ ਡਟ ਕੇ ਜਿਹੜਾ ਹੈਗਾ ਉਹ ਪਹਿਰਾ ਦੇਈਏ। ਆਓ ਆਪਣੇ ਸ਼ਹਿਰ ਨੂੰ ਆਪਾਂ ਹਿੰਦੁਸਤਾਨ ਦਾ ਸਭ ਤੋਂ ਸੋਹਣਾ ਸਾਫ਼ ਸੁਥਰਾ ਸ਼ਹਿਰ ਬਣਾਈਏ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆਰਟਿਸਟ ਅਵਨਾਸ਼ ਗਾਗਟ, ਅਤੇ ਮੇਰੇ ਨਾਲ ਨੇ ਦੀਪਕ ਗਾਗਟ ਅਤੇ ਹਰਵਿੰਦਰ ਹੈਰੀ ਅਤੇ ਗੁਰਸੇਵਕ ਗੁਰੀ, ਜਿਨ੍ਹਾਂ ਨੇ ਜੋ ਰਲ ਕੇ ਸਾਡੇ ਨਾਲ ਪੇਂਟਿੰਗ ਵਗੈਰਾ ਬਣਾ ਰਹੇ ਨੇ। ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪਰਿਆਵਰਨ ਵੈਲਫੇਅਰ ਸੁਸਾਇਟੀ ਦੇ ਨਾਲ ਅਸੀਂ ਪਹਿਲਾਂ ਵੀ ਮਿਲ ਕੇ ਕਾਫੀ ਜ਼ਿਆਦਾ ਪੇਂਟਿੰਗ ਬਣਾ ਕੇ ਆਏ ਹਾਂ, ਜੋ ਕਿ ਇਸ ਤਰ੍ਹਾਂ ਦੇ ਇਸ਼ੂਜ਼ ਦੇ ਉੱਪਰ ਹੀ ਨੇ। ਅਤੇ ਅੱਜ ਇੱਕ ਵਾਰ ਫਿਰ ਅਸੀਂ
ਪਰਿਆਵਰਨ ਵੈਲਫੇਅਰ ਸੁਸਾਇਟੀ ਦੇ ਸਹਿਯੋਗ ਅਤੇ ਦਾ ਮਿਲੇਨੀਅਮ ਸਕੂਲ ਦੇ ਸਹਿਯੋਗ ਅਤੇ ਮਿਊਂਸੀਪਲ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ ਇੱਕ ਨਵੇਂ ਮੈਸੇਜ ਨੂੰ ਲੈ ਕੇ ਸਵੱਛ ਭਾਰਤ ਅਭਿਆਨ 'ਤੇ ਪੇਂਟਿੰਗ ਤਿਆਰ ਕੀਤੀ ਆ ਜੋ ਕਿ ਤੁਹਾਨੂੰ ਪਿੱਛੇ ਤੁਸੀਂ ਦੇਖ ਹੀ ਰਹੇ ਹੋ। ਅਤੇ ਇਸ ਤਰ੍ਹਾਂ ਦੀ ਪੇਂਟਿੰਗ ਦੇ ਨਾਲ ਅਸੀਂ ਪੂਰੇ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਇੱਕ ਤਾਂ ਆਪਣੇ ਆਲੇ ਦੁਆਲੇ ਦੇ ਵਿੱਚ ਸਾਫ਼ ਸਫਾਈ ਰੱਖੋ ਅਤੇ ਦੂਸਰਾ ਅਸੀਂ ਇੱਕ ਹੋਰ ਹੱਥ ਜੋੜ ਕੇ ਅਪੀਲ ਕਰ ਰਹੇ ਹਾਂ ਕਿ ਇਹਨਾਂ ਦੀਵਾਰਾਂ ਨੂੰ ਪੋਸਟਰ ਲਾ ਕੇ ਖਰਾਬ ਨਾ ਕਰੋ ਜੋ ਕਿ ਬਹੁਤ ਜ਼ਰੂਰੀ ਨੇ। ਧੰਨਵਾਦ। ਗੁੱਡ ਆਫਟਰਨੂਨ। ਪਰਿਆਵਰਨ ਵੈਲਫੇਅਰ ਸੁਸਾਇਟੀ ਮਿਲੇਨੀਅਮ ਪਬਲਿਕ ਸਕੂਲ ਔਰ ਨਗਰ ਨਿਗਮ ਦੇ ਜੁਆਇੰਟ ਐਫਰਟ ਨਾਲ ਜੋ ਅੱਜ ਇਹ ਸਰਕਟ ਹਾਊਸ ਦੇ ਨਜ਼ਦੀਕ ਜਿਹੜੇ ਥਰਡ ਫੇਸ 'ਤੇ ਜੋ ਵਿਜ਼ੂਅਲ ਪੇਂਟਿੰਗ ਬਣਾਈ ਗਈ ਹੈ ਇਹਦੇ ਵਿੱਚ ਸਾਡਾ ਮੇਨ ਥੀਮ ਓਪਨ ਇਗਰੀਗੇਸ਼ਨ ਓਪਨ ਡੈਫੀਕੇਸ਼ਨ ਔਰ ਹਾਊਸ ਹੋਲਡ ਸੈਨੀਟੇਸ਼ਨ। ਅਸੀਂ ਇਸ ਪੇਂਟਿੰਗ ਦੇ ਜ਼ਰੀਏ ਸ਼ਹਿਰ ਵਾਸੀਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਨੂੰ ਸ਼ਹਿਰ ਵਾਸੀ ਸਾਨੂੰ ਸ਼ਹਿਰ ਨੂੰ ਸਾਫ਼ ਰੱਖਣ ਵਿੱਚ ਪੂਰੀ ਤਰ੍ਹਾਂ ਸਹਿਯੋਗ ਕਰਨ ਔਰ ਸਾਡੀ ਜਿਹੜੀ ਸਵੱਛਤਾ ਐਪ ਪਲੇ ਸਟੋਰ 'ਤੇ ਜਾ ਕੇ ਸਵੱਛਤਾ ਐਪ ਨੂੰ ਡਾਊਨਲੋਡ ਸ਼ਹਿਰ ਦੀ ਸਫਾਈ ਦੇ ਸੰਬੰਧੀ ਜਿਹੜੀ ਸ਼ਿਕਾਇਤਾਂ ਨੇ ਉਹ ਤੁਹਾਨੂੰ ਸਭ ਸਵੱਛਤਾ ਐਪ ਦੇ ਜ਼ਰੀਏ ਆਉਣ ਕੇ ਅਸੀਂ ਸ਼ਹਿਰ ਨੂੰ ਹੋਰ ਵੱਧ ਤੋਂ ਵੱਧ ਮਿਲ ਜੁਲ ਕੇ ਸ਼ਹਿਰ ਨੂੰ ਸਾਫ਼ ਸੁਥਰਾ ਕਰੀਏ। ਔਰ ਮੈਂ ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਇਹਨਾਂ ਦਾ ਸਭ ਦਾ ਧੰਨਵਾਦ।